ਕਰੋਨਾ ਵਾਇਰਸ ਦੇ ਚੱਲਦਿਆਂ ਅੱਜ ਪੂਰਾ ਦੇਸ਼ ਆਰਥਿਕ ਮੰਦੀ ਦੀ ਮਾਰ ਝੱਲ ਰਿਹਾ ਹੈ। ਉੱਥੇ ਹੀ ਸਰਕਾਰ ਲੋਕਾਂ ਨੂੰ ਇਕੱਠ ਨਾ ਕਰਨ ਦੀਆਂ ਹਦਾਇਤਾਂ ਦੇ ਰਹੀ ਹੈ, ਜਿਸ ਦੇ ਚੱਲਦਿਆਂ ਸੱਭਿਆਚਾਰ ਮੇਲੇ, ਧਾਰਮਿਕ ਪ੍ਰੋਗਰਾਮ, ਜੋੜ ਮੇਲੇ, ਜਗਰਾਤੇ, ਖੇਡ ਮੇਲੇ ਆਦਿ ਹੋਰ ਕਈ ਪ੍ਰਕਾਰ ਦੇ ਸਮਾਜਿਕ ਪ੍ਰੋਗਰਾਮ ਵੀ ਬੰਦ ਪਏ ਹਨ। ਉੱਥੇ ਹੀ ਆਰਥਿਕ ਸਹਾਇਤਾ ਦੀ ਮਾਰ ਅੱਜ ਪੂਰੇ ਦੇਸ਼ ਦੇ ਆਰਟਿਸਟ, ਮਜੀਸ਼ੀਅਨ, ਗੀਤਕਾਰ ਅਤੇ ਹੋਰ ਕਲਾਕਾਰ ਆਰਥਿਕ ਮੰਦੀ ਦੀ ਮਾਰ ਝੱਲਣ ਲਈ ਮਜਬੂਰ ਹਨ। ਉੱਥੇ ਅੱਜ ਇੰਟਰਨੈਸ਼ਨਲ ਲੋਕ ਕਲਾ ਮੰਚ ਪੰਜਾਬ ਦੇ ਪ੍ਰਧਾਨ ਸ੍ਰੀ ਹਾਕਮ ਬਖਤਰੀਵਾਲ ਅਤੇ ਉੱਘੇ ਗਾਇਕ ਦਵਿੰਦਰ ਦਿਆਲਪੁਰੀ ਦੀ ਦੇ ਆਦੇਸ਼ਾਂ ਅਨੁਸਾਰ ਲੋਕ ਗਾਇਕ ਕਲਾ ਮੰਚ ਫਗਵਾੜਾ ਦੀ ਟੀਮ ਦਾ ਸੰਗਠਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗਾਇਕ ਮਹਿੰਦਰ ਮਾਧੋਪੁਰੀ ਜੀ ਨੇ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਕਲਾ ਮੰਚ ਦੇ ਕਲਾਕਾਰਾਂ ਨੂੰ ਸਰਕਾਰ ਵੱਲੋਂ ਇਸ ਔਖੀ ਘੜੀ ਵਿੱਚ ਮਾਲੀ ਸਹਾਇਤਾ ਪ੍ਰਦਾਨ ਕਰਨੀ ਚਾਹੀਦੀ ਹੈ, ਤਾਂ ਜੋ ਕਿ ਕਲਾ ਮੰਚ ਦੇ ਕਲਾਕਾਰ ਇਹ ਆਰਥਿਕ ਮੰਦੀ ਦੀ ਮਾਰ ਤੋਂ ਬਚ ਸਕਣ। ਔਰ ਅੱਜ ਦਾ ਜੋ ਸਾਡਾ ਪ੍ਰੋਗਰਾਮ ਹੈ, ਸਾਡੇ ਸਰਕਾਰ ਜੋ ਹਾਕਮ ਬਖਤਰੀਵਾਲਾ ਜੀ ਇੰਟਰਨੈਸ਼ਨਲ ਲੋਕ ਗਾਇਕ ਕਲਾ ਮੰਚ ਪੰਜਾਬ ਦੇ ਜੋ ਪ੍ਰਧਾਨ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਵਿਗਲ ਵਜਾਇਆ ਕਿ ਅਸੀਂ ਸਾਡੇ ਕਲਾਕਾਰ ਭਾਈਚਾਰੇ ਨੂੰ ਦਰਪੇਸ਼ ਆਉਂਦੀਆਂ ਮੁਸ਼ਕਲਾਂ ਤੋਂ ਸਾਨੂੰ ਜਾਣੂ ਕਰਵਾਉਣ ਲਈ ਉਹਨਾਂ ਨੇ ਪੂਰੇ ਪੰਜਾਬ ਦੇ ਬਲਕਿ ਹਿੰਦੁਸਤਾਨ ਦੇ ਕਲਾਕਾਰਾਂ ਨੂੰ ਜਾਗਰੂਕ ਕੀਤਾ। ਔਰ ਇਹ ਜੋ ਕਰੋਨਾ 19 ਦੀ ਮਹਾਂਮਾਰੀ ਹੈ, ਜੋ ਗੜੇਮਾਰੀ ਹੈ, ਸਾਡੀ ਜੋ ਫਸਲ ਹੈ ਕਲਾਕਾਰਾਂ ਦੀ, ਸਾਡੇ ਮੇਲੇ, ਸੱਭਿਆਚਾਰਕ ਪ੍ਰੋਗਰਾਮ, ਉਹ ਸਾਰੇ ਕੈਂਸਲ ਹੋ ਗਏ। ਅੱਗੇ ਕੋਈ ਸਾਨੂੰ ਹਾਲੇ ਪਤਾ ਨਹੀਂ ਕਿ ਕਦੋਂ ਸਾਡੇ ਪ੍ਰੋਗਰਾਮ ਸ਼ੁਰੂ ਹੋਣੇ ਨੇ ਜਾਂ ਨਹੀਂ ਹੋਣੇ ਨੇ, ਜਦੋਂ ਕਿ ਸਰਕਾਰਾਂ ਕੀ ਕਰਦੀਆਂ ਨੇ, ਅਸੀਂ ਵੀ ਵੋਟਰ ਹਾਂ ਪੰਜਾਬ ਦੇ। ਸਰਕਾਰਾਂ ਜੇਕਰ ਕਿਸਾਨ ਦੀ ਫਸਲ ਤਬਾਹ ਹੋ ਜਾਂਦੀ ਹੈ ਕੁਦਰਤੀ ਕਰੋਪੀ ਦੇ ਕਾਰਨ ਜਾਂ ਗੜੇਮਾਰੀ ਹੋ ਜਾਂਦੀ ਹੈ, ਤਾਂ ਸਰਕਾਰਾਂ ਆਪਣੇ ਪ੍ਰਸ਼ਾਸਨ ਕੋਲੋਂ ਸਰਵੇ ਕਰਾਉਂਦੀਆਂ ਨੇ ਔਰ ਉਹਨਾਂ ਨੂੰ ਮੁਆਵਜ਼ਾ ਦਿੰਦੀਆਂ ਨੇ। ਇਸੇ ਤਰ੍ਹਾਂ ਹੀ ਮੰਦਰਾਂ ਦੇ ਵਿੱਚ ਸਾਡੇ PM ਮੋਦੀ ਸਾਹਿਬ, ਉਹਨਾਂ ਨੇ ਮੰਦਰਾਂ ਦੇ ਪੁਜਾਰੀਆਂ ਨੂੰ ਵੀ ਪਤਾ ਲੱਗਾ ਸੀ ਮੈਨੂੰ ਕਿਸੇ ਮੀਡੀਆ ਤੋਂ ਕਿ 800 ਕਰੋੜ ਰੁਪਈਆ ਉਹਨਾਂ ਨੇ ਮਤਲਬ ਉਹਨਾਂ ਨੂੰ ਦਾਨ ਦੇ ਰੂਪ ਵਿੱਚ ਦਿੱਤਾ ਕਿ ਤੁਹਾਡੇ ਸੰਗਤ ਨਹੀਂ ਆਈ, ਤੁਹਾਨੂੰ ਘਾਟਾ ਪਿਆ। ਲੇਕਿਨ ਸਾਡਾ ਜਿਹੜਾ ਕਲਾਕਾਰਾਂ ਦਾ ਪ੍ਰੋਗਰਾਮ ਸੀਗਾ, ਸਾਡੀ ਫਸਲ ਜਿਹੜੀ ਆ, ਸਾਡੇ ਮੇਲੇ, ਸੱਭਿਆਚਾਰਕ ਪ੍ਰੋਗਰਾਮ ਸਾਡੇ ਸਾਰੇ ਬਰਬਾਦ ਹੋ ਗਏ। ਸਾਡੀ ਸਾਰਿਆਂ ਦੀ, ਜਿੰਨੇ ਮੇਰੇ ਵੱਡੇ ਛੋਟੇ ਵੀਰ ਸੰਘਰਸ਼ ਕਰਦੇ ਨੇ ਕਮੇਟੀਆਂ ਬਣਾ ਕੇ, ਸਾਡੇ ਸਾਰਿਆਂ ਦੀ ਇੱਕੋ ਹੀ ਅਪੀਲ ਹੈ ਕਿ ਸਾਨੂੰ ਜੋ ਘਾਟਾ ਪਿਆ ਹੈ, ਸਾਡੀ ਫਸਲ ਤਬਾਹ ਹੋਈ ਹੈ, ਉਸਦੀ ਭਰਪਾਈ ਕਰਨ ਲਈ ਸਰਕਾਰ ਅੱਗੇ ਆਵੇ, ਤਾਂ ਸਾਡੇ ਜਿਹੜੇ ਗਰੀਬ ਕਲਾਕਾਰ ਆ ਉਹਨਾਂ ਨੂੰ ਜਾਇਜ਼ ਮੁਆਵਜ਼ਾ ਦਿੱਤਾ ਜਾਵੇ, ਸਾਡੀ ਆਰਥਿਕ ਸਹਾਇਤਾ ਕੀਤੀ ਜਾਵੇ, ਸਾਡੇ ਸਤਿਕਾਰਯੋਗ ਫਿਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਹਾਕਮ ਸਿੰਘ ਜੀ ਬਖਤਰੀਵਾਲਾ ਸਾਹਿਬ, ਜਿਨ੍ਹਾਂ ਦੀ ਪੂਰੀ ਟੀਮ ਜੋ ਕਿ ਇੰਟਰਨੈਸ਼ਨਲ ਲੋਕ ਗਾਇਕ ਕਲਾ ਮੰਚ ਔਰ ਸਾਡੇ ਸਤਿਕਾਰਯੋਗ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਜੀ ਨੇ ਸਾਨੂੰ ਪ੍ਰੇਰਿਤ ਕੀਤਾ, ਜਿਨ੍ਹਾਂ ਦੇ ਪ੍ਰੇਰਨਾ ਸਰੋਤ ਅਸੀਂ ਇੱਥੇ ਕਮੇਟੀ ਦਾ ਗਠਨ ਕੀਤਾ ਫਗਵਾੜੇ ਦੇ ਅੰਦਰ। ਇੰਟਰਨੈਸ਼ਨਲ ਲੋਕ ਗਾਇਕ ਕਲਾ ਮੰਚ ਵੱਲੋਂ ਮੈਨੂੰ ਫਗਵਾੜਾ ਦੀ ਇਕਾਈ ਦਾ ਮਹਿੰਦਰ ਮਾਧੋਪੁਰੀ ਨੂੰ ਪ੍ਰਧਾਨ ਬਣਾਇਆ ਗਿਆ। ਇਸੇ ਤਰ੍ਹਾਂ ਸਾਡੇ ਤੇਜਪਾਲ ਤੇਜੀ ਜੀ ਆ, ਜਿਹੜੇ ਕਿ ਸਾਡੇ ਮੀਡੀਆ ਨੇ, ਇਸ ਤਰ੍ਹਾਂ ਸਾਡੇ ਸਰਪ੍ਰਸਤ ਆ ਜੀ ਲਹਿਰੀ ਸਾਹਿਬ ਜੀ, ਰਾਣਾ ਜੀ, ਇਸੇ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਜੀ ਜੀਤ ਮਨਜੀਤ ਜੀ ਆ, ਇਸੇ ਤਰ੍ਹਾਂ ਸਾਡੇ ਦਰਜਾ ਬਦਰਜਾ ਜਿੰਨੇ ਵੀਰ ਮੇਰੇ ਖੜੇ ਨੇ, ਸਾਡੀਆਂ ਕੁਛ ਹੋਰ ਭੈਣਾਂ ਨੇ ਆਉਣਾ ਸੀ, ਵੀਰਾਂ ਨੇ ਆਉਣਾ ਸੀ, ਬਰਸਾਤ ਹੋਣ ਕਰਕੇ ਅਸੀਂ ਨਹੀਂ ਇਕੱਠੇ ਹੋ ਸਕਦੇ। ਸੋ ਇਸ ਕਰਕੇ ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਤਹਿਲਕਾ ਚੈਨਲ ਦੇ ਨਾਂ ਤੋਂ, ਵੱਖ ਵੱਖ ਅਖਬਾਰਾਂ ਤੋਂ, ਵੱਖ ਵੱਖ ਚੈਨਲਾਂ ਤੋਂ, ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ, ਸਾਡੀ ਜੋ ਫਰਿਆਦ ਹੈ ਸੁਣੀ ਜਾਵੇ ਔਰ ਸਾਨੂੰ ਆਰਥਿਕ ਤੌਰ 'ਤੇ ਸਾਡੀ ਮਦਦ ਕੀਤੀ ਜਾਵੇ। ਜਾਂ ਤਾਂ ਸਾਡੇ ਮੇਲੇ ਵੀ, ਮੇਲੇ ਤਾਂ ਹੁਣ ਸਾਡੇ ਕੀ ਖੁੱਲ੍ਹਣੇ ਆ, ਕਿ ਸਾਡਾ ਜਿਹੜਾ 2 ਮਹੀਨੇ ਦਾ ਪ੍ਰੋਗਰਾਮ ਸੀ, ਜਿਹੜਾ ਸਾਡੀ ਖੇਤੀ ਸਾਰੇ ਸਾਲ ਅਸੀਂ ਖਾਂਦੇ ਹਾਂ ਬਹਿ ਕੇ, ਦੇਸ਼ ਦੇ ਹਾੜ ਦੇ ਮੇਲੇ ਸਾਡੇ ਸਾਰੇ ਖਰਾਬ ਹੋ ਗਏ ਆ। ਅੱਗੇ ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈ, ਇਸ ਕਰਕੇ ਸਾਨੂੰ ਆਰਥਿਕ ਸਹਾਇਤਾ ਦਿੱਤੀ ਜਾਵੇ। ਸਰਕਾਰ ਤੱਕ ਤੁਸੀਂ ਕਿਵੇਂ ਪੁੱਜ ਕਰੋਗੇ, ਸਰਕਾਰ ਨੂੰ ਕਿਵੇਂ ਜਾ ਕੇ ਕੋਈ ਵੰਡਣ ਦੇ ਤੌਰ ਤੇ ਜਾਂ ਕਿਹਨਾਂ ਲੋਕਾਂ ਨੂੰ ਨਾਲ ਲੈ ਕੇ ਤੁਸੀਂ ਸਰਕਾਰ ਤੱਕ ਪਹੁੰਚੋਗੇ? ਸਾਡੇ ਸਰਕਾਰ ਜੋ ਹਾਕਮ ਬਖਤਰੀਵਾਲਾ ਦੀ ਜਿਹਨਾਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਕਾਈਆਂ ਕਾਇਮ ਹੋ ਰਹੀਆਂ ਨੇ, ਉਹ ਜਿੱਦਾਂ ਸਾਨੂੰ ਹੁਕਮ ਕਰਨਗੇ ਉਹਦੇ ਮੁਤਾਬਕ ਅਸੀਂ ਉਹਨਾਂ ਦੇ ਹੁਕਮ ਮੁਤਾਬਕ ਹੀ ਆਪਣੇ ਮੰਗ ਪੱਤਰ ਦੇਵਾਂਗੇ। ਹੁਣ ਤੱਕ ਕੋਈ ਤੁਹਾਡਾ ਮੰਚ ਦਾ ਨੁਮਾਇੰਦਾ, ਤੁਹਾਡੀ ਇੰਟਰਨੈਸ਼ਨਲ ਸੰਸਥਾ ਦਾ ਕੋਈ ਸਰਕਾਰ ਨੂੰ ਵੀ ਉਹਨਾਂ ਨੇ ਮੰਗ ਪੱਤਰ ਜਾਂ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਕੋਈ ਆਪਣਾ ਮੋਰਨਮ ਦਿੱਤਾ ਹੈ ਕਿ ਨਹੀਂ? ਤੇ ਹਾਲੇ ਤੱਕ ਨਹੀਂ ਦਿੱਤਾ ਉਹਨਾਂ ਨੇ। ਤੇ ਉਹ ਕਦੋਂ ਦੇਣ ਜਾ ਰਹੇ ਹੋ? ਬਸ ਉਹ ਸਭ ਨੂੰ 2-4 ਦਿਨਾਂ ਦੇ ਵਿੱਚ ਹੀ ਸਾਡੇ ਸੀਨੀਅਰ ਜੋ ਹਾਕਮ ਬਖਤਰੀਵਾਲਾ ਜੀ
ਉਹ ਜਦੋਂ ਸਾਨੂੰ ਸਾਰਿਆਂ ਨੂੰ ਹੁਕਮ ਕਰਨਗੇ ਸਾਡੀਆਂ ਇਕਾਈਆਂ ਕਾਇਮ ਹੋ ਰਹੀਆਂ ਨੇ ਸਾਡੇ ਕੋਲ ਸਾਡੇ ਪ੍ਰਧਾਨ ਜ਼ਿਲ੍ਹਿਆਂ ਦੇ ਸਰਗਰਮ ਨੇ ਸਾਰੇ ਹੀ ਸਾਡੇ ਪੈਰਾਂ ਪਰ ਇਕੱਠੇ ਕਰ ਰਹੇ ਕੁਛ ਵਿੱਚ ਮੀਂਹ ਦਾ ਵੀ ਪ੍ਰੋਬਲਮ ਆ ਗਈ ਹੈ ਇਸ ਕਰਕੇ ਬਹੁਤ ਜਲਦੀ ਹੀ ਸਾਡੇ ਸਤਿਕਾਰਯੋਗ ਜੋ ਇੰਟਰਨੈਸ਼ਨਲ ਲੋਕ ਹੈ ਕਲਾ ਮੰਚ ਦੇ ਜੋ ਰਾਸ਼ਟਰੀ ਪ੍ਰਧਾਨ ਆ ਸਾਡੇ ਪੰਜਾਬ ਦੇ ਹਕਮ ਬਖਸ਼ਰੀ ਵਾਲਾ ਜੀ ਉਹ ਜਿੱਦਾਂ ਸਾਨੂੰ ਹੁਕਮ ਕਰਨਗੇ ਉਹਨਾਂ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਕੰਮ ਕਰਾਂਗੇ ਸੋ ਇੰਟਰਨੈਸ਼ਨਲ ਸਰਬੋ ਜਥੇਬੰਦੀ ਤੁਹਾਡੀ ਇੰਟਰਨੈਸ਼ਨਲ ਜੋ ਪ੍ਰਮੋਟਰ ਨੇ ਬਾਹਰ ਲੋਕ ਬੈਠੇ ਐਨ ਆਰ ਆਈ ਉਹਨਾਂ ਨੂੰ ਕੋਈ ਤੁਸੀਂ ਅਪੀਲ ਕਰਨਾ ਚਾਹੁੰਦੇ ਆ ਆਪਣੇ ਮਜੀਸ਼ੀਅਨਾਂ ਬਾਰੇ ਆਪਣੇ ਸੰਗੀਤ ਪਰਿਵਾਰ ਬਾਰੇ ਸਾਡੇ ਸਤਿਕਾਰ ਜੋ ਕੁਛ ਵੀਰ ਨੇ ਜਿਸ ਤਰ੍ਹਾਂ ਸਾਡੇ ਫਗਵਾੜੇ ਦੇ ਵਿੱਚ ਕੈਨੇਡਾ ਤੋਂ ਸ਼ਾਂ ਪੜੂਰੀ ਜੀ ਹੈ ਉਹ ਬੜੀਆਂ ਮੁਸ਼ਕਲਾਂ ਗਰੀਬੀ ਦੇ ਵਿੱਚੋਂ ਨਿਕਲ ਕੇ ਗਏ ਨੇ ਉਹਨਾਂ ਨੇ ਤਹਿਲਕਾ ਪੰਜਾਬ ਦੇ ਮੰਚ ਤੋਂ ਉਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਹੈ ਜਿਹੜਾ ਕਿ ਆਪਣੇ ਤੌਰ ਤੇ ਗੁਪਤ ਤੌਰ ਤੇ ਉਹਨਾਂ ਨੇ ਫਗਵਾੜਾ ਦੇ ਬਹੁਤ ਸਾਰੇ ਕਲਾਕਾਰਾਂ ਦੀ ਮਦਦ ਕੀਤੀ ਹੈ ਪਰ ਉਹ ਇੰਨੀ ਜ਼ਿਆਦਾ ਨਹੀਂ ਹੈ ਉਹ ਸਾਡੇ ਸਤਿਕਾਰਯੋਗ ਜੋ MLA ਧਾਰੀਵਾਲ ਸਾਹਿਬ ਦੇ ਮੌਕੇ ਦੇ ਮੌਜੂਦਾ MLA ਨੇ ਬਲਵਿੰਦਰ ਸਿੰਘ ਧਾਰੀਵਾਲ ਸਾਹਿਬ ਦੀ ਉਹਨਾਂ ਨੇ ਵੀ ਹੈਲਪ ਕੀਤੀ ਹੈ ਪੰਜਾਬ ਸਰਕਾਰਾਂ ਕਰ ਰਹੀਆਂ ਪਰ ਉਨੀ ਜ਼ਿਆਦਾ ਹੈਲਪ ਨਹੀਂ ਹੋ ਰਹੀ ਹਾਲੇ ਜਿੰਨੀ ਕਿ ਹੋਣੀ ਚਾਹੀਦੀ ਸੀ ਸੋ ਕੋਈ ਪ੍ਰਮੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਕਿ ਤੁਹਾਡੇ ਸੰਗੀਤ ਪਰਿਵਾਰ ਦੀ ਕੋਈ ਉਧਰ ਆਰਥਿਕ ਮਦਦ ਹੋਵੇ ਜਿਵੇਂ ਸ਼ਾਮ ਪਟੋਰੀ ਜੀ ਕਰਦੇ ਹਨ ਹੋਰ ਪ੍ਰਮੋਟਰ ਹਾਂ ਕੈਨੇਡਾ ਜੀ ਆ UK ਤੋਂ ਆ USA ਦੀ ਜੱਸੀ ਮੰਗਾ ਜੀ ਬੈਠੇ ਆ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ ਹਾਂਜੀ ਮੈਂ ਜਿੰਨੇ ਵੀ ਮੇਰੇ ਵੀਰ ਕਲਾਕਾਰਾਂ ਨੂੰ ਪ੍ਰਮੋਟ ਕਰਕੇ ਬਾਹਰ ਵਿਦੇਸ਼ਾਂ 'ਚ ਲੈ ਕੇ ਜਾਂਦੇ ਨੇ ਉਹਨਾਂ ਸਾਰਿਆਂ ਨੂੰ ਹੁਣ ਮਹਿੰਦਰ ਮਾਧੋਪੁਰੀ ਵੱਲੋਂ ਅਪੀਲ ਹੈ ਕਿ ਉਹ ਸਾਰੇ ਹੀ ਕਲਾਕਾਰਾਂ ਦੇ ਹੱਕ ਦੇ ਵਿੱਚ ਆ ਕੇ ਆਰਥਿਕ ਤੌਰ 'ਤੇ ਮਦਦ ਕਰਨ ਦੇਖੋ ਦੇਖੀ ਬਾਕੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਇਹ ਜੋ ਕੋਰੋਨਾ ਦੀ ਬਿਮਾਰੀ ਹੈ ਇਹ ਵਿਦੇਸ਼ਾਂ ਵਿੱਚ ਵੀ ਹੈ ਅੱਗੇ ਸਾਨੂੰ ਦੁਆਬੇ ਵਾਲਿਆਂ ਨੂੰ ਹੁੰਦਾ ਸੀ ਕਿ ਸਾਡੇ ਭਰਾ ਬਾਹਰ ਬੈਠੇ ਆ ਸਾਨੂੰ ਬਾਹਰੋਂ ਵਿਦੇਸ਼ਾਂ ਵਿੱਚੋਂ ਜੇਕਰ ਸਾਡੀ ਸਰਕਾਰ ਵੀ ਮਦਦ ਨਹੀਂ ਕਰੂਗੀ ਵਿਦੇਸ਼ਾਂ ਵਿੱਚੋਂ ਸਾਨੂੰ ਪੈਸੇ ਮਾਇਕ ਤੌਰ 'ਤੇ ਸਹਾਇਤਾ ਕਰਨਗੇ ਪਰ ਹੁਣ ਸਾਡੇ ਭੈਣਾਂ ਭਰਾ ਸਾਰੇ ਘਰਾਂ 'ਚ ਬੈਠੇ ਨੇ ਕੰਮ ਤੇ ਕਿਸੇ ਦਾ ਵੀ ਨਹੀਂ ਚੱਲ ਰਿਹਾ ਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਜ਼ਿਆਦਾ ਮੰਗ ਰੱਖਦੇ ਹਾਂ ਕਿ ਸਾਡੇ ਵਿਦੇਸ਼ਾਂ ਵਿੱਚ ਜਿੰਨੇ ਸਾਡੇ ਵੀਰ ਨੇ ਭੈਣਾਂ ਨੇ ਉਹ ਸਾਰੇ ਹੀ ਘਰਾਂ ਵਿੱਚ ਬੈਠੇ ਨੇ ਕਿਉਂਕਿ ਲਾਕਡਾਊਨ ਜੋ ਹੈ ਇਹ ਹਰ ਪਾਸੇ ਹੋਇਆ ਹਰ ਮੁਲਕ ਦੇ ਵਿੱਚ ਵਰਲਡ ਵਿੱਚ ਹੋਇਆ ਕੋਰੋਨਾ ਨੇ ਪੂਰੇ ਸੰਸਾਰ ਵਿੱਚ ਆਪਣਾ ਤਹਿਲਕਾ ਮਚਾ ਰੱਖਿਆ ਹੈ ਵੀਰੋ ਰਿਪੋਰਟ ਤਹਿਲਕਾ ਪੰਜਾਬ